ਉਹ ਤੇਰੇ ਟਿੱਲੇ ਤੋਂ ਸੂਤ ਨੀ ਦਿਆ ਹੀਰ ਦੀ ਆਉਲਾ ਵੇਖ ਗੋਰਖਾ ਉੜਦੀ ਐ ਫੁਲਕਾਰੀ ਸ਼ਰਾਬ ਦੇ ਰਾਹੀ ਮੰਗੀ ਮਿਰਗਾ ਤੋਰ ਉਤਾਰੀ। ਮੈਂ ਤੁਹਾਡੇ ਸਾਹਮਣੇ ਖੜਾ ਤੇ ਫਾਦਰ ਸਾਹਿਬ ਦੀ ਜਿਹੜੀ ਗੱਲਬਾਤ ਹੋਈ ਹੈ ਇੰਨੀ ਅਫਸੋਸਜਨ ਹੋਈ ਹੈ ਮੈਨੂੰ, ਪਰ ਮੈਨੂੰ ਹਲੇ ਵੀ ਨਹੀਂ ਪਤਾ, ਮੈਂ ਨਾਲੇ ਦੱਸ ਰਿਹਾ ਫਿਰ ਵੀ ਨਹੀਂ ਪਤਾ। ਸੋ ਇਸ ਗੱਲ ਦਾ ਬਹੁਤ ਅਫਸੋਸ ਵੀ ਹੈ, ਇੰਨਾ ਅਫਸੋਸ ਹੈ ਵੀ ਮੈਂ ਦੱਸ ਨਹੀਂ ਸਕਦਾ। ਮੈਨੂੰ ਕਮਲਾ ਸਮਝ ਲਓ ਚਾਹੇ ਕੁਛ ਵੀ ਸਮਝ ਲਓ, ਇੰਨੀ ਕੁ ਅਫਸੋਸ ਹੈ। ਬਾਲਾ ਸਿਆਣਾ ਜੀ ਮੈਨੂੰ ਪਤਾ ਨਹੀਂ, ਨਾਲੇ ਹੱਸੀ ਜਾਂਦੇ ਆ ਬਾਈ ਜੀ ਅਫਸੋਸ ਦੀ ਗੱਲ 'ਤੇ, ਮੈਨੂੰ ਵੀ ਹਾਸਾ ਹੀ ਆ ਰਿਹਾ ਜੀ। ਉਹਨਾਂ ਦੇ ਇੰਨੇ ਹਜ਼ਾਰਾਂ ਹੀ ਗੀਤ ਨੇ ਬਈ ਕਹਿ ਨਹੀਂ ਸਕਦੇ ਜੀ ਇਹਨਾਂ ਬਾਰੇ। ਮੈਨੂੰ ਤਾਂ ਉਹਨਾਂ ਦਾ ਇੱਕ ਕਲੀ ਆ ਉਹਨਾਂ ਦੀ ਗਾਈ ਹੋਈ, ਗਾ ਗਈ ਸੁਣਾ ਦੀ ਬਾਈ ਆਜੋ। ਉਹ ਤੇਰੇ ਟਿੱਲੇ ਤੋਂ ਸੂਤ ਨੀ ਦਿਆ ਹੀਰ ਦੀ ਆਉਲਾ ਵੇਖ ਗੋਰਖਾ ਉੜਦੀ ਐ ਫੁਲਕਾਰੀ। ਸ਼ਰਾਬ ਦੇ ਤੌਣ ਰਾਹੀ ਮੰਗੀ ਮਿਰਗਾ ਤੋਰ ਉਤਾਰੀ। ਖੇੜਿਆਂ ਦੇ ਪਿੰਡ ਦਰਸ਼ਨ ਕਰੀਏ ਹੀਰ ਦੇ ਮੈਂ ਸਦਕੇ ਜਾ ਕੇ, ਖੇੜਿਆਂ ਦੇ ਪਿੰਡ ਦਰਸ਼ਨ ਕਰੀਏ ਹੀਰ ਦੇ, ਕਹਿ ਤਰੀਕੇ ਵਾਲਾ ਇਸ਼ਕ ਬੁਰੀ ਬਿਮਾਰੀ। ਉਹ ਨੈਣ ਸੰਤਲੀ ਜਟੀ ਦੇ ਭਿੱਜ ਗਏ ਨੇ ਘਰ, ਪੰਡਤਾਂ ਦੇ ਮੁਰਗੇ ਭਿੱਜ ਗਏ ਨੇ, ਮੁੰਡੇ ਕਾਦੀਆਂ ਦੇ ਦਾਰੂ ਪੀਣ ਭਿੱਜ ਗਏ ਨੇ, ਤੰਗ ਟੁੱਟ ਗਿਆ ਸਾਰੀ ਸਾਰੀ ਬਈ ਦੁਨੀਆਂ ਦਾ। ਮੈਂ ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਇਹ ਕਹੂੰਗਾ ਕਿ ਸਾਡਾ ਪਿੰਡ ਬਹੁਤ ਵਧੀਆ, ਜਿਹੜਾ ਇਸ ਸਾਲ ਸਾਨੂੰ ਪਿਆਰ ਕਰਦਾ, ਇਸ ਸਾਰੀ ਚਾਦਰ 'ਚੋਂ ਆਉਂਦੇ ਹਾਂ। ਅਤੇ ਦੂਜੀ ਗੱਲ ਇਹ ਆ, ਮੈਂ ਪਿੰਡ ਨੂੰ ਬੇਨਤੀ ਕਰਦਾ ਜੇ ਆਪਾਂ ਇੱਥੇ ਮੇਲਾ ਲਾਉਣ ਲੱਗੇ ਤਾਂ ਬਹੁਤ ਵਧੀਆ ਗੱਲ ਹੋਊਗੀ, ਕਿਉਂ ਇਹੋ ਜਿਹੀਆਂ ਹਸਤੀਆਂ ਵਾਰ ਵਾਰ ਪੈਦਾ ਨਹੀਂ ਹੁੰਦੀਆਂ। ਇੱਕ ਜਲਾਲ ਦਾ ਨਾਂ ਵਰਲਡ 'ਚ ਨਾਂ ਆ, ਕਿਹਦੇ ਕਰਕੇ ਮਾਨਕ ਸਾਹਿਬ ਕਰਕੇ। ਮੈਂ ਤਾਂ ਇੰਨੀ ਗੱਲ ਹੀ ਕਹਿ ਸਕਦਾ, ਹੋਰ ਬਾਹਲੀ ਗੱਲਾਂ ਕੀ ਕਹਿਣੀਆਂ। ਅਰੇ ਮਾਨਕ ਤਾਂ ਮਾਨਕ ਸੀ, ਮਾਨਕ ਜੰਮਣਾ ਨਹੀਂ ਦੁਬਾਰਾ, ਸਾਰਾ ਨਹੀਂ ਥੋੜ੍ਹਾ ਹੀ ਸੁਣਾਉਂਗਾ। ਬਹਿ ਬਹਿ ਕੇ ਖੁੰਡਾਂ ਤੇ ਅੱਜ ਵੀ ਗੱਲਾਂ ਕਰਨ ਸਿਆਣੇ, ਬਹਿ ਬਹਿ ਕੇ ਖੁੰਡਾਂ ਤੇ ਅੱਜ ਵੀ ਗੱਲਾਂ ਕਰਨ ਸਿਆਣੇ, ਤੇਰੇ ਅੱਜ ਵੀ ਵੱਜਦੇ ਨੇ ਕਲੀਆਂ ਲੋਕ ਤੱਥ ਤੇ ਗਾਣੇ। ਸਾਤੋਂ ਭੁੱਲਿਆ ਨਹੀਂ ਜਾਣਾ, ਬਣ ਗਿਆ ਤੂੰ ਅੰਬਰ ਦਾ ਤਾਰਾ। ਮਾਣਕ ਤਾਂ ਮਾਣਕ ਸੀ, ਮਾਣਕ ਜੰਮਣਾ ਨਹੀਂ ਦੁਬਾਰਾ। ਇਹ ਗੀਤ ਅਸੀਂ ਥੋੜ੍ਹੇ ਦਿਨ ਤੱਕ ਰਿਲੀਜ਼ ਕਰ ਰਹੇ ਹਾਂ, ਸਾਡਾ ਵੱਡਾ ਬਾਈ ਕਰਮਜੀਤ ਪੁਰੀ ਭਗਤੇ ਵਾਲਾ ਉਹਨਾਂ ਨੇ ਲਿਖਿਆ, ਤੁਹਾਡੇ ਭਰਾ ਨੇ ਪ੍ਰਗਟ ਨੇ ਗਾਇਆ, ਅਤੇ ਆਹ ਹੁਣ ਜਦਵੀਰ ਅਤੇ ਜਗਦੇਵ ਖੜੇ ਆ। ਮੈਂ ਕੈਨੇਡਾ ਤੋਂ ਆਈ ਹਾਂ, ਹਾਂਜੀ ਮੈਂ ਕੈਨੇਡਾ ਤੋਂ ਆਈ ਹਾਂ, ਆਪਣੇ ਮਾਨਕ ਭਾਅ ਜੀ ਦੀ ਬਰਸੀ ਕਰਕੇ ਆਈ ਹਾਂ, ਸਪੈਸ਼ਲੀ ਕੈਨੇਡਾ ਤੋਂ ਪਹਿਲੀ ਬਰਸੀ ਆ, ਮੈਂ 12 ਸਾਲ ਬਾਅਦ ਆਈ ਹਾਂ। ਅਤੇ ਮੇਰੀ ਤਾਂ ਇਹੀ ਰਿਕੁਐਸਟ ਆ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਕਿ ਆਪਾਂ ਸਾਰੇ ਜਾਣੇ ਹੰਬਲਾਂ ਮਾਰੀਏ, ਰਲ ਮਿਲ ਕੇ ਇਸ ਜਗ੍ਹਾ ਨੂੰ ਵਧੀਆ ਬਣਾਈਏ, ਕਿ ਅਸੀਂ ਸਾਡੇ ਬੱਚੇ ਵੀ ਬਾਹਰ ਬੈਠੇ ਆ ਜਿਹੜੇ, ਉਹ ਵੀ ਇੱਥੇ ਆਉਣ, ਜਿਹੜਾ ਵੀ ਕੋਈ ਸਾਡੇ 'ਚੋਂ ਬਾਹਰੋਂ ਆਵੇ ਉਹ ਇੱਥੇ ਆਉਣ, ਇਹਨਾਂ ਦੇ ਦਰਸ਼ਨ ਕਰਕੇ ਜਾਣ। ਅਤੇ ਜਗ੍ਹਾ ਵਧੀਆ ਬਣਨੀ ਚਾਹੀਦੀ ਹੈ, ਜਿਸ ਹਿਸਾਬ ਨਾਲ ਉਹਨਾਂ ਨੇ ਦਿਲਾਂ 'ਤੇ ਰਾਜ ਕੀਤਾ ਤਾਂ ਪਿੰਡ ਦਾ ਨਾਂ ਰੋਸ਼ਨ ਹੋਰ ਹੋਣਾ ਚਾਹੀਦਾ ਆ। ਉਹਨਾਂ ਦਾ ਪਿੰਡ ਬਹੁਤ ਵਧੀਆ ਆ, ਇੱਕ ਵਧੀਆ ਪਿੰਡ 'ਚ ਉਹ ਪੈਦਾ ਹੋ ਕੇ ਐਡੇ ਵੱਡੇ ਕਲਾਕਾਰ ਬਣੇ ਨੇ, ਅਤੇ ਇਹ ਪਿੰਡ ਦਾ ਨਾਂ ਰੋਸ਼ਨ ਹੋਊਗਾ ਜੇ ਇਹ ਜਗ੍ਹਾ ਵਧੀਆ ਬਣੇ ਤਾਂ। ਮੇਰਾ ਤਾਂ ਇਹੀ ਕਹਿਣਾ ਆ, ਔਰ ਮੇਰੀ ਰਿਕੁਐਸਟ ਆ ਸਾਰਿਆਂ ਦੇ ਸਾਹਮਣੇ, ਪਿੰਡ ਵਾਲਿਆਂ ਦੇ, ਸਾਰਿਆਂ ਦੇ,
मुसलमान भाईचारे के इस जगह नूं आपां वधिया सारे रल मिल के वधिया बनाईए कि असी भी बाहरों बहुत कुछ करना चाहते हैं, असी बहुत कुछ करांगे इस पिंड लई, ये जगह वधिया बने, सानू इजाजत देन कि असी कर सकीए कुछ, बस मेरी यही रिक्वेस्ट आ। तां साडे पिंड दा बहुत बहुत धन्नवाद, असी 12वीं बरसी मनाउण लगे हां, असी अज चादर ढोण आए सी सारा परिवार, पिंड भी साडा परिवार ही है क्योंकि इत्थे असी पले हां, इत्थे खेडे हां, सारे तो पहला उन्होंने बहुत बहुत धन्यवाद। रही गल माणक साहब की, वह तो एको सी, प्रगट खान साहब ने दस ही दिता भी माणक साहब तो एको सी, ना कोई बन सकता ना कोई बनिया, वैसे तो हर एक बंदा एको ही होंदा पर हीरा कोई होंदा है, चुनते बहुत आ लोग हीरे की पछाण जौहरी करते हैं, तुसी कीती है, साडे पिंड ने सारी दुनिया ने कीती है उन्हां दी पछाण भी वह हीरा सी ते हीरा रहूगा, इदों बाद मैं कुछ नहीं कह सकता। थैंक यू, मेहरबानी।